सत श्री अकाल पंजाबी, उम्मीद करदा हां ठीक ठाक होवोगे। दोस्तों अज प्रधानमंत्री बाजे के भगवंत सिंह उर्फ प्रधानमंत्री जी दे घरे आए सी। तुसीं देख सकदे हो उहदा घर है जी, ते साडे नाल बापू जी मौजूद ने, मंत्री दे बापू ने। बापू सत श्री अकाल। सत श्री अकाल। होर बापू सेहत ठीक है जी? ठीक ठाक वधिया। ठीक हो, किवें हो तुसीं? जा आए मंत्री नूं मिलिया फिर एक्टिंग? हां मिलिया मंत्री, दो वारी हुण मिलिया आ। ਤੇ ਬਸ ਠੀਕ ਠਾਕ ਵਧੀਆ ਮੰਤਰੀ। ਠੀਕ ਠਾਕ ਆ? ਹਾਂ ਠੀਕ ਠਾਕ ਏ। ਚੜ੍ਹਦੀ ਕਲਾ ਚ? ਹਾਂ ਚੜ੍ਹਦੀ ਕਲਾ ਚ, ਕੋਈ ਨੀ ਏਡੀ ਗੱਲ ਤੇ, ਪਰ ਜੇਲ ਤਾਂ ਜਿਹੜੀ ਸਿਆਣਿਆਂ ਦੀ ਹੁੰਦੀ ਏ। ਹਾਂ ਜੇਲ ਤਾਂ ਜੇਲ ਹੀ ਆ। ਹਾਂ ਤੇ ਹੋਰ ਚਲੋ ਵੀ ਮੇਲਾ ਆ, ਜੀ ਤਾਂ ਕਰਦਾ ਵੀ ਬੱਚਿਆਂ ਨੂੰ, ਬੱਚੇ ਵੀ ਪਿੱਛੇ ਲੈ ਕੇ ਗਏ ਸਾਂ। ਹਾਂ ਉਹਨਾਂ ਵਿਕਰੀ ਮਿਲਾ ਲਿਆਂਦਾ। ਹਾਂ ਉਹਨਾਂ ਦਾ ਅਸੀਂ ਵੀ ਵਿਆਹ, ਮੈਂ ਸਾਡੀ 10 ਤਰੀਕ ਏ, 10 ਤਰੀਕ ਤੋਂ ਬਾਅਦ ਚ ਫਿਰ ਵੀ ਜਾਵਾਂਗੇ ਤੇ ਜਾ ਕੇ ਤੇ ਕਰਾਂਗੇ ਪਤਾ ਵੀ ਹੁਣ ਕੀ, 10 ਤਰੀਕ ਦੇਖ ਲਈਏ। ਫਿਰ ਐਂ ਕਰਾਂਗੇ ਵੀ ਦੋ ਦੋ ਜਣੇ ਜਾਵਾਂ ਕਰਾਂਗੇ, ਦੋ ਦੋ ਪਰਿਵਾਰ ਜਾਵਾਂ ਕਰਾਂਗੇ, ਤੇ ਫਿਰ ਸਾਨੂੰ ਪਤਾ ਲੱਗਦਾ ਰਹੇ ਕਰੇਗਾ ਬਈ ਦੂਜਾ ਆਪਣਾ ਠੀਕ ਠਾਕ ਏ। ਤੇ ਜੇ ਇਕੱਠੇ ਜਾਈਏ ਤੇ ਇਕੱਠੇ ਕਿਹਾ ਜਾਈਏ, ਫਿਰ ਮਹੀਨੇ ਬਾਅਦ ਇੰਨੇ ਪੈਸੇ, ਹੁਣ 20-25 ਹਜ਼ਾਰ ਰੁਪਇਆ ਜਹਾਜ ਦੀ ਟੀ 30 ਹਜ਼ਾਰ ਰੁਪਇਆ ਇੱਕ ਬੰਦੇ ਦਾ ਲੱਗ ਜਾਂਦਾ ਹੈ। ਤੇ ਫਿਰ ਬੰਦਾ ਮਿਲ ਕੇ ਆਉਂਦਾ, ਫਿਰ ਉੱਥੇ ਵੀ ਕੁਛ ਨਾ ਕੁਛ ਜਾਣਾ ਪੈਂਦਾ, ਉਹਨਾਂ ਨੂੰ ਵੀ ਕੁਛ ਨਾ ਕੁਛ ਚੀਜ਼ ਦੇਣੀ ਪੈਂਦੀ, ਜੋ ਵੀ ਮੰਗਦੇ ਨੇ ਉਹ ਵੀ ਦੇਣੀ ਪੈਂਦੀ। ਤੇ 20 ਹਜ਼ਾਰ ਰੁਪਇਆ ਦਾ ਹਿਸਾਬ ਨਾਲ ਜਹਾਜ ਦੀ ਟੀਕਟ, ਤੇ ਫਿਰ ਇੱਥੋਂ ਗੱਡੀਆਂ ਜਿਹੜੀ ਲਿਜਾਣੀ ਉਹਦੇ ਪੈਸੇ ਵੀ, ਉਹ ਵੀ ਹੁਣ ਉਦਣ ਬੰਗਲਾ ਸਾਹਿਬ ਰਹੀਆਂ, ਉਹਨਾਂ ਕੀ 10-10 ਹਜ਼ਾਰ ਉਹਨਾਂ ਲਿਆ, 12-12 ਹਜ਼ਾਰ ਰੁਪਇਆ ਵੀ ਇੱਕ ਵੀ ਸਾਨੂੰ ਲਿਆਉਣ ਜਾਣ ਦਾ। ਤੇ ਮੈਂ ਚਾਹੁੰਦਾ ਸੀ ਇੱਕ ਵਾਰ ਮੰਤਰੀ ਦਾ ਪੂਰਾ ਘਰ ਦਿਖਾ ਦਿਓ। ਆਮ ਸਧਾਰਨ ਪਰਿਵਾਰ ਚੋਂ ਮੰਤਰੀ ਇਸ ਪਰਿਵਾਰ ਨੂੰ ਬਿਲੋਂਗ ਕਰਦਾ ਹੈ, ਤੇ ਜਿਹੜੀ ਹੁਣ ਉਹਦੇ ਕੇਸ ਦੇ ਸੰਬੰਧੀ ਜਿਹੜੀ ਗੱਲ ਮੈਂ ਜ਼ਰੂਰੀ ਚਾਹੁੰਦਾ ਸੀ ਦੱਸਣੀ, ਉਹ ਇਹ ਹੈ ਕਿ NSA ਤੋੜਨ ਵਾਸਤੇ ਹਾਈਕੋਰਟ ਦੇ ਵਿੱਚ ਜਿਹੜੇ ਵਕੀਲ ਨੇ ਉਹਨਾਂ ਨੇ ਉਹ NSA ਦੇ ਵਿਰੁੱਧ ਜਿਹੜੀ ਆਪਾਂ ਲਾਈ ਹੈ ਅਰਜੀ, ਤੇ 10 ਤਰੀਕ ਆ, 10 ਜੁਲਾਈ ਏਦਾਂ ਹੀ ਬਾਪੂ? ਹੁਣ 10 ਜੁਲਾਈ ਏ, ਅਗਲੇ ਮਹੀਨੇ 10 ਤਰੀਕ ਏ। ਤੇ ਅਸੀਂ ਭਗਵੰਤ ਮਾਨ ਨੂੰ ਤੁਹਾਡੇ ਜ਼ਰੀਏ ਇਹ ਪੁੱਛਨੇ ਆ ਵੀ ਜਿਹੜੇ ਵੱਡੇ ਵੱਡੇ ਕੋਈ ਕਾਰਨਾਮੇ ਕਰਦੇ ਨੇ, ਚਾਹੇ ਹੁਣ ਸਮਾਇਕਾਂ ਚਾਹੇ ਕੋਈ ਵੀ ਕਰਦੇ ਨੇ, ਉਹਨਾਂ ਤਾਂ ਇੱਧਰ ਜੇਲ੍ਹਾਂ 'ਚ ਤੁੰਨਿਆ ਆਇਆ, ਨਸ਼ੇ ਵਾਲਿਆਂ ਫੜਦੇ ਹੀ ਨੀ ਗੇ, ਜਿਹੜਾ ਪੀਂਦਾ ਉਹਨੂੰ ਫੜ ਲੈਂਦੇ, ਉਹਨੂੰ ਸ਼ਾਮ ਨੂੰ ਛੱਡ ਦਿੰਦੇ ਨੇ, ਜਦੋਂ ਉਹ ਮੰਗਦਾ ਮੈਨੂੰ ਦਿਓ 500 ਉਹਨੂੰ ਛੱਡ ਦਿੰਦੇ ਨੇ। ਤੇ ਅਸੀਂ ਤਾਂ ਇਹ ਅਪੀਲ ਕਰਦੇ ਹਾਂ ਵੀ ਇਹਨਾਂ ਜਿਹੜੇ ਵੱਡੇ ਵੱਡੇ ਇੱਥੇ ਗੈਂਗਸਟਰ ਨੇ, ਚ ਕੋਈ ਵੀ ਉਹਨਾਂ ਤਾਂ ਇੱਧਰ ਰੱਖਿਆ ਆ, ਤੇ ਜਿਹੜੇ ਮਹਾਤੜ ਬੰਦੇ ਨੇ ਸਾਡੇ ਵਰਗੇ, ਤਾਂ ਹੁਣ NSA ਲੱਗੀ ਤੇ ਲਾਲੋ ਸਾਹਿਬ, ਹੁਣ ਸ਼ਾਮ 2800 ਕਿਲੋਮੀਟਰ ਤੇ ਮੈਂ ਤਾਂ ਨਪਾੜ ਬੰਦਾ, ਮੈਨੂੰ ਤਾਂ ਨਾਲ ਜਾਣ ਕਰਕੇ ਤੇ ਮੈਂ ਚਲਾ ਜਾਂਦਾ, ਜੇ ਮੈਨੂੰ ਇਕੱਲੇ ਨਾ ਇਕੱਲੇ ਤੇ ਮੈਨੂੰ ਥਾਂ ਲੱਭਣਾ ਨੀਗਾ ਵੀ ਕਿੱਥੇ ਉਤਰਨਾ ਕਿੱਥੇ ਚੜ੍ਹਨਾ। ਹੁਣ ਵਕੀਲ ਕੀ ਕਹਿੰਦਾ, ਜਿਹੜੀ 10 ਤਰੀਕ ਵਾਲੀ ਹੈ ਸੁਣਵਾਈ, ਉਹਦਾ ਕੀ ਹੈ ਚਾਂਸਸ? ਉਹ ਵਕੀਲ ਦਾ ਨਾ, ਹੁਣ ਅਸੀਂ ਪਾਈ ਅਰਜੀ ਪਾਈ ਹੈ ਤੇ ਅਰਜੀ ਦੇ, ਹੁਣ ਆਪਾਂ 10 ਤਰੀਕ ਨੂੰ ਲੱਗਣਾ ਪਤਾ, ਉਹ ਤਾਂ ਆਪਣਾ ਮਸਲਾ ਹੱਲ ਹੋਵੇਗਾ, ਤੇ ਜਦੋਂ ਹੋਵੇਗਾ ਉਦੋਂ ਹੀ ਪਤਾ ਲੱਗੇਗਾ, ਬਸ 10 ਤਰੀਕ ਤੇ ਹੁਣ ਆਪਾਂ ਡੀਕ ਕਰਨੀ ਪੈਣੀ। ਸੋ ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਵੀ ਠੀਕ ਹੈ, ਜੇ ਕਿਸੇ ਬੰਦੇ ਦਾ ਕਸੂਰ ਹੈ, ਉਹਨੇ ਕੁਛ ਗਲਤੀ ਕੀਤੀ ਹੈ, ਤਾਂ ਉਹਨੂੰ ਜੇਲ੍ਹ ਦੇ ਵਿੱਚ ਰੱਖ ਦਿਓ, ਪਰ ਯਾਰ ਇੰਨੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ ਰੱਖੋ, ਉਹਦਾ ਪਰਿਵਾਰ, ਉਹਦੀ ਮਾਂ, ਉਹਦਾ ਬਾਪ ਇੱਥੇ ਜਾ ਕੇ ਮਿਲਾਇਆ ਕਰਨ, ਮਹਾਤੜ ਪਰਿਵਾਰ ਹੈ ਜਿਵੇਂ ਮੈਂ ਦੱਸਿਆ। ਬਾਪੂ ਕਿੰਨੀ ਵਾਰ, 2 ਵਾਰੀ ਮਿਲਾਇਆ ਮੈਂ? ਹਾਂ 2 ਵਾਰੀ ਮੈਂ ਮਿਲਿਆ ਆ, ਤੇ ਉਹ ਵੀ ਮੈਂ ਨਾਲ ਜਾਣ ਕਰਕੇ ਮਿਲਿਆ, ਜੇ ਮੈਂ ਇਕੱਲਾ ਤੇ ਇਕੱਲੇ ਤਾਂ ਮੈਂ ਸਜਾਇਆ ਨਹੀਂ ਜਾਣਾ। ਅੰਦਰ ਕਿਵੇਂ ਥੋੜਾ ਜਿਹਾ ਦੱਸ ਦੋ ਹੁਣ, ਠੀਕ ਆ ਚੜ੍ਹਦੀ ਕਲਾ ਚ? ਅੰਦਰ ਠੀਕ ਵਧੀਆ ਹੈ, ਰੋਟੀ ਪਾਣੀ ਉਹਨਾਂ ਵਧੀਆ ਮਿਲਦਾ ਹੈ ਅੰਦਰ, ਠੀਕ ਠਾਕ ਏ। ਤੇ ਪਰ ਜੇਲ੍ਹ ਤਾਂ ਜੇਲ੍ਹ ਹੀ ਹੁੰਦੀ ਸਿਆਣਿਆਂ ਦੀ, ਜੇਲ੍ਹ ਹੀ। ਹਾਂ ਤੇ ਵੈਸੇ ਉਹ ਆ ਰਹੀ ਵੀ ਹੁਣ ਮੇਰੀ ਪੈਰਵਾਈ ਕਰੋ, ਪੈਰਵਾਈ ਤੇ ਫਿਰ ਵਕੀਲਾਂ ਰਾਹੀਂ, ਵਕੀਲਾਂ ਨੂੰ ਹੁਣ ਆਪਣਾ ਮਾਨ ਸਿੰਘ ਖਾਰ ਆਏ, ਉਹ ਵਿਚਾਰਾ ਬਹੁਤ ਚੰਗਾ ਬੰਦਾ, ਤੇ ਉਹ ਤਾਂ ਚਲੋ ਆਪਣੇ ਉਹਦਾ ਸਿਆਲ ਸਾਹਿਬ ਗਿਆ ਏ, ਉਹਦਾ ਵੀ ਧੰਨਵਾਦ ਅਸੀਂ ਕਰਨੇ ਵੀ ਸਾਨੂੰ ਮਿਲਾ ਕੇ ਲਿਆਇਆ, ਵੀ ਸਾਡੇ ਨਾਲ ਸਾਰਾ ਕੰਮ ਉਹਨੇ ਕੀਤਾ। ਤੇ ਹੁਣ ਅਸੀਂ ਦਈਏ ਅਪੀਲ ਸਰਕਾਰ ਨੂੰ ਕਰਨੇ ਆ, ਜੇ ਕੋਈ ਇਹਨਾਂ ਗੁਨਾਹ ਹੈਗਾ ਏ ਤੇ ਇਹਨਾਂ ਇੱਧਰ ਲਿਆ ਕੇ ਸਜ਼ਾ ਦੇ ਦਿਓ, ਨਹੀਂ ਹੈਗਾ ਤੇ ਇਹਨਾਂ ਨੂੰ ਆਪਾਂ ਬਰੀ ਕਰੋ, ਅਬਲ ਤਾਂ ਇਹਨਾਂ ਤਾਂ ਇਹਨਾਂ ਮਤਲਬ ਇਹਨਾਂ ਕੋਈ ਕੀਤਾ ਹੀ ਨਹੀਂ ਕੋਈ ਇਹਨਾਂ ਦਾ, ਜੇ ਕੀਤਾ ਏ ਤੇ ਲੋਕਾਂ ਨੂੰ ਜਗ ਯਾਰ ਤਾਂ ਕਰਨ ਵੀ ਆਹ ਕੀਤਾ, ਠੀਕ ਹੈ ਨਾ, ਜਗ ਯਾਰ ਤਾਂ ਕਰਨਾ ਚਾਹੀਦਾ, ਇਹਨਾਂ ਕੋਲ ਗ੍ਰਨੇਡ ਫਰੀਚੇ ਨੇ, ਇਹਨਾਂ ਤੋਂ ਟੰਕ ਫਰੀਚੇ ਨੇ, ਕੋਈ ਇਹਨਾਂ ਕੋਲ ਤੋਫਾਂ ਫਰੀਚੀਆਂ ਨੇ, ਉਹ ਤਾਂ ਕੋਈ ਆਪਣੇ ਹਾਈਕੋਰਟ ਚ ਕਿਤੇ ਵੀ ਵਿਖਾਉਣ ਵੀ ਇਹਨਾਂ ਆਹ ਕੰਮ ਕੀਤਾ। ਅਰਦੀ ਕੀ ਸਰਕਾਰ ਨੂੰ ਜਿਹੜੀ ਬੇਨਤੀ ਹੈ ਜਾਂ ਕੀ ਗੱਲਬਾਤ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ? ਪਰਿਵਾਰ ਦੀ ਤਾਂ ਇਹ ਗੱਲਬਾਤ ਹੈ ਵੀ ਇਹ ਸਾਡੇ 10 ਬੰਦੇ ਜਿਹੜੇ ਨਜਾਇਜ਼ ਨੇ, ਤੇ ਇਹਨਾਂ ਤੇ ਰਹਿਮ ਕੀਤਾ ਜਾਂ ਰਹਿਮ ਕਰਕੇ ਤੇ ਇਹਨਾਂ ਇੱਧਰ ਲਿਆਂਦਾ ਜਾਏ, ਜੇ ਕੋਈ ਇਹਨਾਂ ਦੀ ਬਣਦੀ ਸਜ਼ਾ ਜੇ ਇੱਧਰ ਲਿਆ ਕੇ ਦੇ ਦੇਣ, ਨਹੀਂ ਬਣਦੀ ਤੇ ਉਹਨਾਂ ਛੱਡ ਦੇਣ। ਅਸੀਂ ਤਾਂ ਆਪ ਸਰਕਾਰ ਦੇ ਅੱਗੇ ਅਪੀਲ ਕਰਨੇ, ਭਗਵੰਤ ਮਾਨ ਅੱਗੇ ਵੀ ਅਪੀਲ ਹੀ ਕਰਨੇ ਆ, ਵਾਰ ਵਾਰ ਕਿ ਅਸੀਂ ਅੱਗੇ ਵੀ ਕੀਤੀਆਂ ਹੁਣ ਵੀ ਕਰਨੇ ਆ ਵੀ ਜੇ ਇਹਨਾਂ ਦੇ ਕੋਈ ਗੁਨਾਹ ਹੈਗਾ ਹੈ ਤੇ ਇੱਧਰ ਲਿਆ ਕੇ ਸਜ਼ਾ ਦੇ ਦਿਓ, ਜੇ ਨਹੀਂ ਹੈਗਾ ਤੇ ਇਹਨਾਂ ਛੱਡਣਾ ਚਾਹੀਦਾ। ਬਿਲਕੁਲ ਸਹੀ ਗੱਲ ਹੈ ਜੀ। ਸੋ ਇਹ ਭਗਵੰਤ ਸਿੰਘ ਉਰਫ ਮੰਤਰੀ ਦਾ ਘਰ ਹੈ, ਮੰਤਰੀ ਦਾ ਬਾਪੂ ਨਾਲ ਤੁਸੀਂ ਗੱਲ ਕਰ ਰਹੇ ਸੀ, ਮੈਂ ਚਾਹੁੰਦਾ ਸੀ ਇੱਕ ਮਿੰਟ ਲਈ ਮਾਤਾ ਨੂੰ ਵੀ ਦਿਖਾ ਦਈਏ। ਮਾਤਾ ਨਾਲੇ, ਮਾਤਾ ਸਤਿ ਸ੍ਰੀ ਅਕਾਲ, ਠੀਕ ਹੋ? ਹਾਂਜੀ ਠੀਕ। ਤੇ ਮੰਤਰੀ ਨਾਲ ਫਿਰ ਗੱਲ ਤੁਹਾਡੀ ਹੋਈ ਫੋਨ ਤੇ ਕਿ ਨਹੀਂ? ਉੱਥੇ ਨਹੀਂ ਹੁੰਦੀ? ਨਹੀਂ, 4 ਮਹੀਨੇ ਹੋ ਗਏ ਮੇਰੀ ਕੋਈ ਗੱਲਬਾਤ ਨਹੀਂ ਹੋਈਗੀ। ਮੈਂ ਹਾਰਟ ਦਾ ਮਰੀਜ਼ ਆ, ਸ਼ੂਗਰ ਮੈਨੂੰ ਆ,
ਜਾ ਮੈਂ ਸਕਦੀ ਨਹੀਂ ਕਿਤੇ ਵੀ ਚੱਲ ਮੈਂ ਤੇ ਇਹੋ ਨਹੀਂ ਸੀ ਫੋਨ ਤੇ ਮੇਰੀ ਗੱਲ ਹੋ ਜੇ ਚੱਲ ਮੈਨੂੰ ਇਹਨੇ ਨਾ ਮਿਲਿਆ ਵਰਗਾ ਹੀ ਹੋ ਜੇ ਤੇ ਵੀ ਅਸੀਂ ਹੁਣ 4 ਮਹੀਨੇ ਹੋ ਗਏ ਸਾਨੂੰ ਵੀ ਸਾਨੂੰ ਪਤਾ ਜਿਵੇਂ ਅਸੀਂ ਦਿਨ ਕੱਟਦੇ ਪਏ ਆ ਸੋ ਪਰਿਵਾਰ ਔਖਾ ਹੈ ਜੀ ਮਾਤਾ ਨੂੰ ਹਾਰ ਦੀ ਵੀ ਦਿੱਕਤ ਹੈ ਤੇ ਸ਼ੂਗਰ ਵੀ ਹੈ ਸੋ ਬਾਪੂ ਦਾ ਜਿਵੇਂ ਜਾ ਕੇ ਮਿਲਾ ਹੈ ਮਾਤਾ ਜਾ ਵੀ ਨਹੀਂ ਸਕਦੀ ਸੋ ਜੇ ਹੋ ਸਕੇ ਤਾਂ ਫੋਨ ਜ਼ਰੀਏ ਕੋਈ ਗੱਲਬਾਤ ਹੋ ਜੇ ਤੇ ਮਾਤਾ ਸਰਕਾਰ ਨੂੰ ਕੀ ਕਹਿਣਾ ਮੈਂ ਸਰਕਾਰ ਨੂੰ ਇਹੋ ਅਪੀਲ ਕਰਦੇ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਇੱਧਰ ਲਿਆਂਦਾ ਜਾਵੇ ਤੇ ਇੱਧਰ ਜੇ ਕੋਈ ਬੰਦੀ ਕਾਰਵਾਈ ਜੇ ਕੋਈ ਇਹਨਾਂ ਦੀ ਸਜ਼ਾ ਬੰਦੀ ਤੇ ਇਹਨਾਂ ਦਿੱਤੀ ਜਾਂਦੀ ਤੇ ਇਹਨਾਂ ਨੂੰ ਘਰੇ ਖਲਾਇਆ ਜਾਵੇ ਤੇ ਅਸੀਂ ਤੇ ਇਹੋ ਅਪੀਲ ਕਰਦੇ ਆ ਬਿਲਕੁਲ ਸੋ ਪੰਜਾਬੀਓ ਜਿਵੇਂ ਤੁਸੀਂ ਦੇਖ ਰਹੇ ਸੀ ਮੰਤਰੀ ਦੇ ਮਾਤਾ ਤੇ ਉਹਨਾਂ ਦੇ ਬਾਪੂ ਜੀ ਜਿਹੜੀ ਗੱਲ ਕਹਿ ਰਹੇ ਸੀ ਕਿ ਜੇ ਕੋਈ ਸਜ਼ਾ ਬਣਦੀ ਆ ਉਹ ਤਾਂ ਵੀ ਕਹਿੰਦੇ ਆ ਵੀ ਦੇ ਦਿਓ ਪਰ ਇੱਥੇ ਲਿਆ ਕੇ ਦੇ ਦਿਓ ਤਾਂ ਜੋ ਆਪਦੇ ਪੁੱਤ ਨੂੰ ਮਿਲ ਸਕਣ ਇਹ ਇੱਕ ਦੂਜੇ ਨਾਲ ਰਾਬਤਾ ਹੋ ਸਕੇ ਹੁਣ ਤਾਂ ਸਮੇਂ ਵੀ ਮੈਂ ਕਹਿੰਦਾ 100 ਦਿਨ ਹੋ ਗਏ ਬਾਪੂ रिश्तेदार मेला वगैरह रिश्तेदार भी एडी दूर पहला तो 10,000 रुपया 25 बनन फिर जान फिर मिलनी इजाजत नहीं मिलनी जो मिलनी इजाजत फिर चले भी जान फिर मिलनी नहीं इजाजत दी जाती यह सानू चाहिए जदों अहीं जाइए ਜਿਵੇਂ ਅੱਜ ਅਸੀਂ ਸੋਮਵਾਰ ਮੁਲਾਕਾਤ ਉਹਨਾਂ ਦੀ ਕੀਤੀ ਏ ਤੇ ਸੋਮਵਾਰ ਤੋਂ ਅਸੀਂ ਮੰਗਲਵਾਰ ਮੁੜਨਾ ਹੈ ਤੇ ਮੰਗਲਵਾਰ ਸਾਡੀ ਘੰਟਾ ਕੋਈ ਅੱਧਾ ਘੰਟਾ ਫਿਰ ਮੁਲਾਕਾਤ ਉਹਨਾਂ ਨਾਲ ਕਰਾਈ ਜਾਵੇ ਵੀ ਜਦੋਂ ਅਸੀਂ ਉੱਥੋਂ ਦੂਜੇ ਇੱਕ ਦਿਨ ਰਾਤ ਰਹਿ ਕੇ ਮੁੜ ਕੇ ਆਉਣਾ ਹੈ ਤੇ ਅਸੀਂ ਤਾਂ ਵੀ ਅਪੀਲ ਸਰਕਾਰ ਨੂੰ ਕਰਦੇ ਸਾਡੀ ਮੁਲਾਕਾਤ ਕਰਾਈ ਜਾਵੇ ਤੇ ਜੇ ਕੋਈ ਬਣਦੀ ਏ ਸਜ਼ਾ ਦਿੱਤੀ ਜਾਵੇ ਤੇ ਨਹੀਂ ਤਾਂ ਛੱਡਿਆ ਜਾਵੇ ਸਾਡੀ ਤਾਂ ਹੱਥ ਬੰਨ ਕੇ ਸਰਕਾਰ ਅੱਗੇ ਬੇਨਤੀ ਏ ਭਗਵੰਤ ਮਾਨ ਅੱਗੇ ਇਹਨੂੰ ਵੋਟਾਂ ਪਾਈਆਂ ਸੀ ਲਾ ਲਓ ਹਿਸਾਬ ਇਹਨੇ 20-25 ਹਜ਼ਾਰ ਦਾ ਤੇਲ ਕੋਲੋਂ ਬਾਲਿਆ ਇੱਥੇ ਕੋਈ ਪਿੰਡ ਚੋਂ ਆ ਕੇ ਕੋਈ ਕਿਸੇ ਕੋਲ ਇੱਕ ਰੁਪਇਆ ਵੀ ਲਿਆ ਹੋਵੇ ਇਹਨਾਂ ਨੇ ਇੰਨੀ ਸਪੋਰਟ ਕੀਤੀ ਅਸੀਂ ਚਲੇ ਗਏ ਲੰਮੀ ਤੇ ਲੰਮੀ ਬਾਪੂ ਹੋਰੀ 5-6 ਜਣੇ ਬੈਠੇ ਤੇ ਇਹਨੇ ਅੱਗੇ ਮੈਗ ਜਾ ਕੇ ਕੀਤਾ ਉਹਦੇ ਪੁੱਤ ਇੱਥੇ ਬਹਿ ਜਾ ਇਹ ਬਹਿ ਗਿਆ ਉਹਨੇ ਵੋਟਾਂ ਨਾਲ ਅਸੀਂ ਝਾੜੂ ਨੂੰ ਪਾਉਣੀਆਂ ਪਰ ਜੇ ਅਸੀਂ ਹੁਣ ਆਖਰੀ ਬਾਜ ਨਹੀਂ ਝਾੜੂ ਨੂੰ ਪਾਉਣੀ ਨੇਟ ਮਾਰਨਾ ਅੰਦਰ ਇਹ ਇਹਨਾਂ ਵੇਖੋ ਕਿੰਨਾ ਵਿਰੋਧੀਆਂ ਦੇ ਜਾ ਕੇ ਆਉਂਦਾ ਰਿਹਾ ਪੁੱਛਿਆ ਕੋਈ ਇੱਥੇ ਅੰਮ੍ਰਿਤਸਰ ਦਾ ਇਲਾਕਾ ਨਹੀਂ ਛੱਡਿਆ ਬਠਿੰਡਾ ਨਹੀਂ ਛੱਡਿਆ ਜਿੱਥੇ ਭਗਵੰਤ ਮਾਨ ਪਰਾਂ ਕੀ ਉਹਨੂੰ ਆਦੇ ਨੇ ਸੰਗਰੂਰ ਤੋਂ ਪਰਾਂ ਉੱਥੋਂ ਨਾ ਕੋਈ ਇਲਾਕਾ ਨਹੀਂ ਛੱਡਿਆ ਜਿਹਦੇ ਨਾਲ ਨਹੀਂ ਅਸੀਂ ਗਏ ਤੇ ਤੇਲ ਵੀ ਕੋਲੋਂ ਬਾਲਿਆ ਕਿਤੋਂ ਰੁਪਇਆ ਇੱਕ ਵੀ ਕਿਤੋਂ ਲਿਆ ਹੋਵੇ ਸਾਨੂੰ ਯਾਰ ਕਰ ਦੇਵੇ ਅਸੀਂ ਦੁੱਗਣੇ ਦੇਣ ਨੂੰ ਤਿਆਰ ਬਿਲਕੁਲ ਸੋ ਪਰਿਵਾਰ ਦੀ ਇਹੀ ਬੇਨਤੀ ਹੈ ਜੀ ਸਰਕਾਰ ਨੂੰ ਉਹਦੇ ਘਰੇ ਵਾੜਿਆ ਜਾਵੇ ਆਪਦੇ ਮਾਂ ਪਿਓ ਦੇ ਕੋਲੇ ਆਵੇ ਅਤੇ ਜਿਹੜੇ ਉੱਥੇ ਬੰਦ ਨੇ ਘੱਟੋ ਘੱਟ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਉਮੀਦ ਕਰਦੇ ਹਾਂ ਕਿ ਤੁਸੀਂ ਇੰਨੀ ਇੱਕ ਬੇਨਤੀ ਸਾਡੀ ਜ਼ਰੂਰ ਮੰਨੋਗੇ ਤੁਹਾਡਾ ਧੰਨਵਾਦ ਸਤਿ ਸ਼੍ਰੀ ਅਕਾਲ